हरसिमरत कौर बादल ने बतौर फूड प्रोसैसिंग जो सेंट्रल मिनिस्टर सी उसके अहदे तो अपना अस्तीफा कैबिनेट नूं भेज दिता है। इसका जिहड़ा ऐलान है ये खुद सुखबीर सिंह बादल वालों किया गया। सुखबीर सिंह बादल ने कहा कि खेती ऑर्डीनेंस किसानों के विरुद्ध जा रहे हैं क्योंकि MSP जो वादा सी जो यकीन सी वो इन ऑर्डीनेंसा के किसानों नहीं मिल रहा। सीधे तौर पर यह देखा जाए तो अकाली दल का जिहड़ा मूव है बेशक दी ये लेट आया पर अकाली दल का यह मूव एक बड़ा चंगा मूव है। किसान पिंड दे विच उही सियासी आगू दाखल होवेगा जो किसानों के नाल खड़ेगा। सो इस तरह नू सब नू देखदे आ आखिरकार श्रोमणी अकाली दल ने जिहड़ा वो खेती ऑर्डीनेंस का विरोध किया। जो प्रकाश सिंह बादल वर्गे नेता नू भी आगू नू भी आना पिया अगे तो फिर प्रकाश सिंह बादल ने भी तुहानू सारयां नू याद होना कि एक हफ्ता हजे होया मसा ही होया होना तो एक हफ्ता पहला उन्होंने भी एक वीडियो संदेश जारी किया जिस दे विच खुद सीनियर बादल साहब ने भी यह दस्या सी कि खेती ऑर्डीनेंस किसानों दे हित दे विच तो फिर हुण ये सोचा जा रहा कि पार्टी ने एकदम यू टर्न किवें लिया। वजीरत वो आउंदी जांदी रहनी है लेकिन यह समा पंजाब दे किसानों दे नाल खड़न दा पंजाब दे किसानों दे संघर्ष दे विच हिस्सा बनन दा। जदे हजे जिहड़ियां गल्लां सी ओह पेपरां दे उत्ते सी जेकर उदों ही हरसिमरत कौर बादल कैबिनेट दे विच विरोध कर दिंदे तां विरोधी पार्टियां दा मनना कि अज इह दिन पंजाब दे किसान ते देश दे किसान नूं देखणा नहीं पैंदा। ब्रेक तो बाद एक बार फिर तो स्वागत है जी प्रोग्राम ग्लोबल गलबात दे विच। सो इस वेले दी जेकर असी गल करिए तां वड्डी खबर यही है जी कि खेती ऑर्डीनेंसा दे मसले नूं लैके दो दिन पहला जिथे अकाली दल ने संसद दे विच खुद अकाली दल दे प्रधान सुखबीर सिंह बादल ने खेती ऑर्डीनेंसा दा विरोध किया सी जिन्हां नूं कि हुण बिलां दे विच बदलिया गया खेती बिल जो पेश किए गए सी उन्हां दा विरोध किया सी ते मन्निया जा रहा सी कि बड़ी जल्दी ही हरसिमरत कौर बादल केंद्रीय कैबिनेट दे विच्चों अस्तीफा दे सकते ने। सो हुणे जिहड़ी आ वड्डी खबर यही है जी कि हरसिमरत कौर बादल ने बतौर फूड प्रोसैसिंग जो सेंट्रल मिनिस्टर सी उसते अहुदे तो अपना अस्तीफा कैबिनेट नूं भेज दिता है ते इसका जिहड़ा ऐलान है ये खुद सुखबीर सिंह बादल वालों किया गया। सुखबीर सिंह बादल ने कहा कि खेती ऑर्डीनेंस किसानों के विरुद्ध जा रहे हैं क्योंकि MSP जो वादा सी जो यकीन सी वो इन ऑर्डीनेंसा के किसानों नूं नहीं मिल रहा क्योंकि जेकर MSP नहीं है तो देश का किसान सूबे का किसान जिंदा नहीं रह सकता। सीधी जी जी है तो एक साफ गल है कि हुण तक जेकर किसान कितने ना कितने बचता आया तो उहदा वड्डा कारण यह सी कि किसानों नूं उहनां दी फसल दा दे उत्ते MSP मिलता हुंदा सी। हर बार जदों भी झोने या कणक की फसल आनी है 6 महीने पहला ही केंद्र सरकार ऐलान कर दिंदी सी कि इस बार कणक इस रेट पर खरीदी जाएगी झोना इस रेट पर खरीदया जाएगा लेकिन इन ऑर्डीनेंसा दे विच इस गल की कोई गरंटी नहीं सी ते जिस करके पूरे सूबे दे पूरे देश के किसान एकजुट होए सूबे दीयां बाकी पार्टियां सत्ताधारी कांग्रेस पार्टी विरोधी पार्टी आम आदमी पार्टी वालों लगातार किसानों की सपोर्ट की जा रही सी क्योंकि श्रोमणी अकाली दल किसानों की पार्टी पिछले 99 सालों तो कहलाउंदी आ रही है तो इस मसले दे विच हुण तक श्रोमणी अकाली दल फाड़ी रह रहा सी ते होर फाड़ी ना हो जाए कि अकाली दल पार्टी तो फिर आखिरकार अकाली दल के प्रधान सुखबीर सिंह बादल वालों यह फैसला लिया गया कि उन्हां दी पार्टी सेंटर सरकार दे लियांदे गए इन्हां तीनों खेती ऑर्डीनेंसा का विरोध करेगी जिस दे लई बकायदा ऐलान भी हो चुकिया। तो हुण हरसिमरत कौर बादल जो कि धर्मपत्नी ने सुखबीर सिंह बादल दे उन्हां वालों केंद्रीय कैबिनेट दे विचों मंत्री पद दे अहुदे तों अस्तीफा दे दिता गया लेकिन वड्डी गल यही है कि जिहड़ियां विरोधी पार्टियां ने वो हुण कुछ होर कह रही ने पहला अस्तीफे की मंग की जा रही सी
ਤੇ ਹੁਣ ਵਿਰੋਧੀ ਪਾਰਟੀਆਂ ਦਾ ਆਖਣਾ ਹੈ ਕਿ ਇਹ ਸਿਰਫ ਇੱਕ ਇਸ ਤਰ੍ਹਾਂ ਦੇ ਨਾਲ ਕੀਤਾ ਜਾ ਰਿਹਾ ਕਿ ਚੀਚੀ ਨੂੰ ਖੂਨ ਲਗਾ ਕੇ ਕੁਰਬਾਨੀ ਇੱਕ ਵੱਡੀ ਦੱਸੀ ਜਾ ਰਹੀ ਹੈ। ਖੈਰ ਵਿਰੋਧੀ ਪਾਰਟੀਆਂ ਦਾ ਕੰਮ ਹੀ ਇਹੀ ਹੁੰਦਾ ਜੀ, ਪਹਿਲਾਂ ਕਿਸੇ ਚੀਜ਼ ਦੀ ਮੰਗ ਕਰਦੀਆਂ ਤੇ ਫਿਰ ਜਦੋਂ ਉਹ ਹੋ ਜਾਂਦੀ ਹੈ ਫਿਰ ਉਸ ਨੂੰ ਵੀ ਘੇਰੇ ਦੇ ਵਿੱਚ ਲੈਣਾ ਚਾਹੁੰਦੀਆਂ ਨੇ। ਲੇਕਿਨ ਸਿੱਧੇ ਤੌਰ ਤੇ ਇਹ ਦੇਖਿਆ ਜਾਏ ਤਾਂ ਅਕਾਲੀ ਦਲ ਦਾ ਜਿਹੜਾ ਮੂਵ ਹੈ ਬੇਸ਼ੱਕ ਦੀ ਇਹ ਲੇਟ ਆਇਆ, ਪਰ ਅਕਾਲੀ ਦਲ ਦਾ ਇਹ ਮੂਵ ਇੱਕ ਬੜਾ ਚੰਗਾ ਮੂਵ ਹੈ। ਤੇ ਲੇਕਿਨ ਜੇਕਰ ਇੱਥੇ ਵੀ ਅਕਾਲੀ ਦਲ ਇਹ ਮੂਵ ਨਾ ਲੈ ਕੇ ਆਉਂਦਾ, ਖੇਤੀ ਆਰਡੀਨੈਂਸਾਂ ਦਾ ਹਾਲੇ ਵੀ ਵਿਰੋਧ ਨਾ ਕਰਦਾ ਤੇ ਅਸਤੀਫਾ ਨਾ ਦਿੰਦਾ, ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਅਕਾਲੀ ਦਲ ਕਿਉਂਕਿ ਪਹਿਲਾਂ ਤੋਂ ਹੀ ਬਹੁਤ ਮਾਰ ਹੇਠਾਂ ਚੱਲ ਰਿਹਾ ਤੇ ਬਹੁਤ ਵੱਡੀ ਮਾਰ ਅਕਾਲੀ ਦਲ ਨੂੰ ਪੈਣੀ ਸੀ, ਕਿਉਂਕਿ ਪਿੰਡਾਂ ਦੇ ਵਿੱਚ ਕਿਸਾਨਾਂ ਨੇ, ਪਿੰਡਾਂ ਦੇ ਲੋਕਾਂ ਨੇ ਖਾਸ ਤੌਰ 'ਤੇ ਐਲਾਨ ਕਰ ਦਿੱਤਾ ਸੀ। ਹਰ ਇੱਕ ਪਿੰਡ ਦੇ ਬਾਹਰ ਲਿਖ ਕੇ ਦਿੱਤਾ ਗਿਆ ਸੀ ਕਿ ਕਿਸਾਨ ਪਿੰਡ ਦੇ ਵਿੱਚ ਉਹੀ ਸਿਆਸੀ ਆਗੂ ਦਾਖਲ ਹੋਵੇਗਾ ਜੋ ਕਿਸਾਨਾਂ ਦੇ ਨਾਲ ਖੜੇਗਾ। ਸੋ ਇਸ ਤਰ੍ਹਾਂ ਨੂੰ ਸਭ ਨੂੰ ਦੇਖਦਿਆਂ ਆਖਿਰਕਾਰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਉਹ ਖੇਤੀ ਆਰਡੀਨੈਂਸ ਦਾ ਵਿਰੋਧ ਕੀਤਾ ਤੇ ਅਕਾਲੀ ਦਲ ਦੀ ਹੀ ਹਰਸਿਮਰਤ ਕੌਰ ਬਾਦਲ ਵੱਲੋਂ ਕੇਂਦਰੀ ਕੈਬਨਿਟ ਦੇ ਵਿੱਚੋਂ ਹੁਣ ਅਸਤੀਫਾ ਵੀ ਦੇ ਦਿੱਤਾ ਗਿਆ। ਲੇਕਿਨ ਬਹੁਤ ਸਾਰੀਆਂ ਗੱਲਾਂ ਸੋਚਣ ਵਾਲੀਆਂ ਨੇ ਜੀ, ਕਿਉਂਕਿ ਹੁਣ ਤੱਕ ਦੇਖੋ ਸੁਖਬੀਰ ਸਿੰਘ ਬਾਦਲ ਜੋ ਪ੍ਰਧਾਨ ਨੇ ਪਾਰਟੀ ਦੇ, ਉਹ ਕਹਿੰਦੇ ਆ ਰਹੇ ਸੀ ਕਿ ਤੁਸੀਂ ਚਿੰਤਾ ਨਾ ਕਰੋ, ਕਿਸਾਨਾਂ ਨੂੰ ਖਾਸ ਤੌਰ 'ਤੇ ਉਹ ਸੰਬੋਧਨ ਕਰਦੇ ਸੀ ਕਿ ਚਿੰਤਾ ਨਾ ਕਰੋ ਕਿ MSP ਖਤਮ ਨਹੀਂ ਹੋਏਗੀ। ਜੇਕਰ ਖੇਤੀ ਆਰਡੀਨੈਂਸ ਬਿੱਲਾਂ ਦੇ ਵਿੱਚ ਪੇਸ਼ ਹੁੰਦੇ ਨੇ ਅਤੇ ਉਸ ਤੋਂ ਬਾਅਦ ਐਕਟ ਵੀ ਬਣ ਜਾਂਦਾ ਤਾਂ MSP ਕਿਤੇ ਨਹੀਂ ਜਾਊਗੀ। ਲੇਕਿਨ ਹੌਲੀ ਹੌਲੀ ਫਿਰ ਦੇਖੋ ਆਖਿਰਕਾਰ ਜੋ ਪ੍ਰਕਾਸ਼ ਸਿੰਘ ਬਾਦਲ ਵਰਗੇ ਨੇਤਾ ਨੂੰ ਵੀ, ਆਗੂ ਨੂੰ ਵੀ ਆਉਣਾ ਪਿਆ ਅੱਗੇ। ਅਤੇ ਫਿਰ ਪ੍ਰਕਾਸ਼ ਸਿੰਘ ਬਾਦਲ ਨੇ ਵੀ, ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਕਿ ਇੱਕ ਹਫ਼ਤਾ ਹਜੇ ਹੋਇਆ ਜਾਂ ਮਸਾਂ ਹੀ ਹੋਇਆ ਹੋਣਾ, ਅਤੇ ਇੱਕ ਹਫ਼ਤਾ ਪਹਿਲਾਂ ਉਹਨਾਂ ਨੇ ਵੀ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਸੀ ਜਿਸ ਦੇ ਵਿੱਚ ਖੁਦ ਸੀਨੀਅਰ ਬਾਦਲ ਸਾਹਿਬ ਨੇ ਵੀ ਇਹ ਦੱਸਿਆ ਸੀ ਕਿ ਖੇਤੀ ਆਰਡੀਨੈਂਸ ਕਿਸਾਨਾਂ ਦੇ ਹਿੱਤ ਦੇ ਵਿੱਚ ਨੇ। ਅਤੇ ਫਿਰ ਹੁਣ ਇਹ ਸੋਚਿਆ ਜਾ ਰਿਹਾ ਕਿ ਪਾਰਟੀ ਨੇ ਇਹ ਇੱਕਦਮ ਯੂ ਟਰਨ ਕਿਵੇਂ ਲਿਆ, ਅਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੇਕਰ ਹਾਲੇ ਵੀ ਅਕਾਲੀ ਦਲ ਯੂ ਟਰਨ ਨਾ ਲੈਂਦਾ ਤਾਂ ਪੰਜਾਬ ਦੀ ਸਿਆਸਤ ਦੇ ਵਿੱਚੋਂ ਹੋ ਸਕਦਾ ਕਿ ਅਕਾਲੀ ਦਲ ਗਾਇਬ ਹੀ ਹੋ ਸਕਦਾ ਸੀ। ਸੋ ਅਕਾਲੀ ਦਲ ਨੇ ਇਹ ਠੀਕ ਸਮਝਿਆ ਕਿ ਕੇਂਦਰੀ ਜਿਹੜੀ ਵਜ਼ੀਰਤ ਆ ਉਹ ਆਉਂਦੀ ਜਾਂਦੀ ਰਹਿਣੀ ਆ, ਲੇਕਿਨ ਇਹ ਸਮਾਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜ੍ਹਨ ਦਾ, ਪੰਜਾਬ ਦੇ ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਹਿੱਸਾ ਬਣਨ ਦਾ, ਅਤੇ ਪੰਜਾਬ ਦੇ ਅਤੇ ਨਾਲ ਦੀ ਨਾਲ ਦੇਸ਼ ਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰਨ ਦਾ ਵੇਲਾ। ਸੋ ਇਸ ਕਰਕੇ ਅਕਾਲੀ ਦਲ ਨੇ ਇਹ ਆਪਣਾ ਇਹ ਇੱਕ ਜਿਹੜਾ ਚੰਗਾ ਮੂਵ ਉਹ ਲਿਆ। ਹਾਲਾਂਕਿ ਕਿਸਾਨਾਂ ਵੱਲੋਂ ਵੀ ਇਸ ਮੂਵ ਦਾ ਸਵਾਗਤ ਕੀਤਾ ਗਿਆ, ਪਰ ਜਿਹੜੇ ਵਿਰੋਧੀ ਨੇ ਉਹ ਲਗਾਤਾਰ ਇਹੀ ਕਹਿ ਰਹੇ ਨੇ ਕਿ ਬੜੀ ਦੇਰ ਕਰਦੀ ਮਿਹਰਬਾਨ ਆਤੇ ਆਤੇ, ਅਤੇ ਜੇਕਰ ਪਹਿਲਾਂ ਆ ਜਾਂਦੇ ਤਾਂ ਗੱਲ ਕੁਛ ਹੋਰ ਹੋਣੀ ਸੀ। ਜਦੋਂ ਇਹ ਆਰਡੀਨੈਂਸਾਂ ਨੂੰ ਬਣਾਇਆ ਜਾ ਰਿਹਾ ਸੀ, ਜਦੋਂ ਹਜੇ ਜਿਹੜੀਆਂ ਗੱਲਾਂ ਸੀ ਉਹ ਪੇਪਰਾਂ ਦੇ ਉੱਤੇ ਸੀ, ਜੇਕਰ ਉਦੋਂ ਹੀ ਹਰਸਿਮਰਤ ਕੌਰ ਬਾਦਲ ਕੈਬਨਿਟ ਦੇ ਵਿੱਚ ਵਿਰੋਧ ਕਰ ਦਿੰਦੇ ਤਾਂ ਵਿਰੋਧੀ ਪਾਰਟੀਆਂ ਦਾ ਮੰਨਣਾ ਕਿ ਅੱਜ ਇਹ ਦਿਨ ਪੰਜਾਬ ਦੇ ਕਿਸਾਨ ਅਤੇ ਦੇਸ਼ ਦੇ ਕਿਸਾਨ ਨੂੰ ਦੇਖਣਾ ਨਹੀਂ ਪੈਣਾ ਸੀ। ਸੋ ਵੱਡੀ ਖਬਰ ਇਹੀ ਹੈ ਜੀ ਕਿ ਹੁਣ ਹਰਸਿਮਰਤ ਕੌਰ ਬਾਦਲ ਨੇ ਆਪਣਾ ਜੋ ਉਹਨਾਂ ਦਾ ਵਿਭਾਗ ਹੈ, ਜਿਸ ਨੂੰ ਕਿ ਆਮ ਤੌਰ 'ਤੇ ਅਸੀਂ ਪੰਜਾਬੀ ਬੋਲੀ ਦੇ ਵਿੱਚ ਅੰਬ ਅਤੇ ਚਾਰ ਦੀ ਚਟਨੀ ਵਾਲਾ ਅਤੇ ਚਟਨੀ ਅਤੇ ਡੱਬਿਆਂ ਦਾ ਵਿਭਾਗ ਵੀ ਕਹਿ ਦਿੰਦੇ ਹਾਂ, ਅਤੇ ਉਹਦੇ ਤੋਂ ਹੁਣ ਅਸਤੀਫਾ ਦੇ ਦਿੱਤਾ ਅਤੇ ਉਹ ਵਾਪਸ ਪੰਜਾਬ ਦੇ ਵਿੱਚ ਆ ਰਹੇ ਨੇ। ਲੇਕਿਨ ਇਸ ਦੇ ਨਾਲ ਹੀ ਅਸੀਂ ਗੱਲ ਕਵਲਜੀਤ ਸਿੰਘ ਦੀ ਵੀ ਕਰਦੇ ਸੀ ਕਿ ਜਿਹੜੇ ਕਿ ਸੁਪਰਵਾਈਜ਼ਰ ਸੀ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਸਾਡੇ ਵੱਲੋਂ ਬਹੁਤ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਕਵਲਜੀਤ ਸਿੰਘ ਹੋਰੀ ਸਾਡੇ ਸ਼ੋਅ ਦੇ ਵਿੱਚ ਆਉਣ, ਸਾਡੇ ਨਾਲ ਗੱਲਬਾਤ ਕਰਨ ਅਤੇ ਸਾਡੇ ਦਰਸ਼ਕਾਂ ਨੂੰ ਅਤੇ ਦੁਨੀਆ ਸਾਹਮਣੇ ਆਪਣੀ ਗੱਲਬਾਤ ਰੱਖਣ, ਉਸੇ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਦੇ ਨਾਲ ਅੱਜ ਕਵਲਜੀਤ ਸਿੰਘ ਨੇ ਅੰਮ੍ਰਿਤਸਰ ਦੇ ਵਿੱਚ ਕੁਝ ਪੱਤਰਕਾਰਾਂ ਨੂੰ ਬੁਲਾ ਕੇ ਆਪਣਾ ਜਿਹੜਾ ਬਿਆਨ ਸੀ ਉਹ ਦਰਜ ਕਰਵਾਇਆ ਸੀ, ਜਿਹਦੇ ਵਿੱਚ ਕਵਲਜੀਤ ਸਿੰਘ ਇਹੀ ਲਿਖਦੇ ਸੀ, ਮੈਂ ਉਹਨਾਂ ਦੇ ਕੁਝ ਬਿਆਨ ਦੇ ਜਿਹੜੀ ਹੈਡਿੰਗ ਨੇ, ਮੇਨ ਜਿਹੜੇ ਪੱਖ ਨੇ ਉਹ ਮੈਂ ਕੱਢੇ ਹੋਏ ਸੀ, ਕਿਉਂਕਿ ਮੈਨੂੰ ਕਿਤੇ ਨਾ ਕਿਤੇ ਲੱਗ ਰਿਹਾ ਸੀ ਕਿ ਹੋ ਸਕਦਾ ਕਿ ਕਮਲਜੀਤ ਸਿੰਘ ਉੱਥੇ ਤਾਂ ਬੋਲ ਗਏ ਨੇ ਅਤੇ ਸ਼ੋਅ ਦੇ ਵਿੱਚ ਆਉਣ ਤੋਂ ਸ਼ਾਇਦ ਕਤਰਾਉਣਗੇ, ਕਿਉਂਕਿ ਇਹਨਾਂ ਨੂੰ ਲੱਗਦਾ ਹੋਣਾ ਕਿ ਸ਼ਾਇਦ ਕਿਤੇ ਨਾ ਕਿਤੇ ਗੱਲ ਹੈ ਜਿਹੜੀ ਉਹ ਮੇਰੇ 'ਤੇ ਦੁਬਾਰਾ ਫਿਰ ਪੁੱਠੀ ਨਾ ਪੈ ਜਾਵੇ। ਪਰ ਸੋਚਣ ਵਾਲੀ ਗੱਲ ਇਹੀ ਹੈ ਕਿ ਜੇਕਰ ਕਵਲਜੀਤ ਸਿੰਘ ਹੁਣ ਸੱਚ ਬੋਲਦੇ ਨੇ ਤਾਂ ਫਿਰ ਉਹਨਾਂ ਨੂੰ ਸ਼ੋਅ ਦੇ ਵਿੱਚ ਆਉਣ ਤੋਂ ਡਰ ਕਿਉਂ ਸੀ? ਇਹ ਵੀ ਇੱਕ ਵੱਡਾ ਸਵਾਲ ਹੈ। ਸੋ ਜੇਕਰ ਸ਼ੋਅ ਦੇ ਵਿੱਚ ਸਾਡੇ ਆਉਂਦੇ, ਗਲੋਬਲ ਗੱਲਬਾਤ ਦੇ ਵਿੱਚ ਗੱਲ ਕਰਦੇ ਆ ਕੇ
तो लोगों ने भी उन्हें उन्होंने लाइव सुन लेना सी ते हो सकता कि जेडे साडे दर्शक ने ते उन्हां दी गल नाल सहमत भी हो सकते सी, पर एक अफसोस की गल है कि कवलजीत सिंह ने जिहड़ा ਇਹ ਮੌਕਾ ਉਹ ਵੀ ਆਪਣੇ ਹੱਥੋਂ ਗਵਾ ਲਿਆ ਤੇ ਜੇਕਰ ਸ਼ੋਅ ਦੇ ਵਿੱਚ ਆ ਕੇ ਆਪਣੀ ਗੱਲ ਰੱਖਦੇ ਤਾਂ ਹੋ ਸਕਦਾ ਸੀ ਕਿ ਉਹ ਚੰਗੀ ਤਰ੍ਹਾਂ ਦੇ ਨਾਲ ਸਪਸ਼ਟੀਕਰਨ ਆਪਣਾ ਦੇ ਸਕਦੇ ਸੀ। ਕੋਸ਼ਿਸ਼ ਕਰਾਂਗੇ ਜੀ, SGPC ਦੇ ਜੂਨੀਅਰ ਮੀਤ ਪ੍ਰਧਾਨ ਨੇ ਗੁਰਬਖਸ਼ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਇਸ ਕਵਲਜੀਤ ਸਿੰਘ ਵਾਲੇ ਮਸਲੇ ਤੇ ਹੀ ਕਿ ਹੁਣ ਉਹਨਾਂ ਨੇ ਜਿਹੜਾ ਆਰੋਪ ਸੀਨੀਅਰ ਅਧਿਕਾਰੀਆਂ ਦੇ ਮੱਥੇ ਜੜ ਦਿੱਤਾ। कुछ जिहड़ियां हैडिंग ने जी इन्हां दी इंटरव्यू दी मैं तुहानूं दस दिंदा। ये कहिंदे कि मेरे कोल एक सिर्फ परची आउंदी सी जिहदे उत्ते जां तां नां लिखिया हुंदा सीगा मुख सकत्तर डॉक्टर रूप सिंह दा या फिर सकत्तर मनजीत सिंह दा या फिर गुरबचन सिंह दा ते या फिर महेंद्र सिंह दा। उह कहिंदे वी परची आउंदी सी ते मैनूं आदेश हुंदा सी कि एक श्री गुरु ग्रंथ साहिब जी दा सरूप अंदरों कढ के ਜਿਹੜੇ ਵੀ ਸੱਜਣ ਜਾਂ ਸ਼ਰਧਾਲੂ ਲੈਣ ਆਏ ਨੇ ਉਹਨਾਂ ਦੀ ਗੱਡੀ ਦੇ ਵਿੱਚ ਰਖਾ ਦਿੱਤਾ ਜਾਵੇ, ਇੱਕ ਇਹ ਸੀ। ਅਤੇ ਇੱਕ ਇਹਨਾਂ ਨੇ ਕਿਹਾ ਜੀ ਕਿ ਹੁਣ ਮੈਨੂੰ ਇਕੱਲੇ ਨੂੰ ਫਸਾਇਆ ਜਾ ਰਿਹਾ, ਯਾਨੀ ਕਿ ਸਿੱਧੀ ਗੱਲ ਹੈ ਉਦੋਂ ਕਵਲਜੀਤ ਸਿੰਘ ਹੋਰਾਂ ਨੂੰ ਵੀ ਪਤਾ ਸੀ ਕਿ ਅਸੀਂ ਗਲਤ ਕਰ ਰਹੇ ਹਾਂ, ਪਰ ਅਧਿਕਾਰੀਆਂ ਸੀਨੀਅਰ ਅਧਿਕਾਰੀਆਂ ਦੇ ਪ੍ਰੈਸ਼ਰ ਹੇਠ ਆ ਕੇ ਹੋ ਸਕਦਾ ਕਿ ਇੱਕ ਜੂਨੀਅਰ ਅਧਿਕਾਰੀ ਨੂੰ ਇਸ ਤਰ੍ਹਾਂ ਦੀ ਇੱਕ ਵੱਡੀ ਗਲਤੀ ਕਰਨੀ ਪੈ ਗਈ। ਲੇਕਿਨ ਜੇ ਇਹ ਕਵਲਜੀਤ ਸਿੰਘ ਗਲਤੀ ਨਾ ਕਰਦੇ ਤਾਂ ਅੱਜ ਇੰਨਾ ਵੱਡਾ ਮਸਲਾ ਸਿੱਖ ਕੌਮ ਦੇ ਲਈ ਖੜਾ ਨਹੀਂ ਹੋਣਾ ਸੀ। ਅਤੇ ਇੱਕ ਇਹਨਾਂ ਨੇ ਤਰਕ ਦਿੱਤਾ, ਕਹਿੰਦੇ ਕਿ ਜੇ ਪੈਸੇ ਮੈਂ ਲਏ ਹੁੰਦੇ ਤਾਂ ਮੇਰਾ ਅੱਜ ਮਕਾਨ ਕਰਜ਼ੇ 'ਤੇ ਨਾ ਹੁੰਦਾ। ਇਹਨਾਂ ਨੇ ਤਰਕ ਦਿੱਤਾ ਕਿ ਮੇਰਾ ਮਕਾਨ ਉਹ ਅੱਜ ਵੀ ਕਰਜ਼ੇ ਦੇ ਬੋਝ ਹੇਠ ਦੱਬਿਆ ਹੋਇਆ। ਅਤੇ ਇੱਕ ਇਹਨਾਂ ਨੇ ਮੰਨਿਆ ਕਿ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਇਸ ਪੂਰੇ ਮਸਲੇ 'ਤੇ, ਅਤੇ ਜੇਕਰ ਕਾਨੂੰਨੀ ਕਾਰਵਾਈ ਹੁੰਦੀ ਹੈ ਤਾਂ ਮੈਂ ਇਸ ਜਾਂਚ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਹਿਯੋਗ ਕਰਾਂਗਾ। ਦੋ ਗੱਲਾਂ ਹੋਰ ਇਹਨਾਂ ਨੇ ਦੱਸੀਆਂ ਨੇ ਆਪਣੀ ਇਸ ਇੰਟਰਵਿਊ ਦੇ ਵਿੱਚ, ਜਿਹੜੀ ਕਿ ਇਹਨਾਂ ਨੇ ਗਲੋਬਲ ਪੰਜਾਬ ਤੇ ਚੈਨਲ ਪੰਜਾਬੀ ਨੂੰ ਖਾਸ ਕਰਕੇ ਦਿੱਤੀ ਆ। ਉਹਦੇ ਵਿੱਚ ਲਿਖਿਆ ਕਿ ਜਦੋਂ ਅਗਨ ਸਰੂਪ ਹੋਏ ਦੱਸੇ ਗਏ ਸੀ ਪਾਵਨ ਸਰੂਪ, ਤੇ ਇਹਨਾਂ ਦਾ ਆਖਣਾ ਕਿ 80 ਪਾਵਨ ਸਰੂਪ ਜਿਹੜੇ ਅਗਨ ਭੇਟ ਹੋਏ ਸੀ, ਜਦੋਂ ਕਿ SGPC ਨੇ 80 ਨਹੀਂ ਦੱਸਿਆ ਸੀ, SGPC ਨੇ ਦੱਸਿਆ ਸੀ ਕਿ ਸਿਰਫ 14 ਸਰੂਪ ਹੀ ਅਗਨ ਭੇਟ ਹੋਏ ਨੇ। ਸੋ ਸਾਡੇ ਨਾਲ ਜੁੜ ਚੁੱਕੇ ਨੇ ਜੀ SGPC ਦੇ ਜੂਨੀਅਰ ਮੀਤ ਪ੍ਰਧਾਨ ਸਰਦਾਰ ਗੁਰਬਖਸ਼ ਸਿੰਘ ਜੀ। ਗੁਰਬਖਸ਼ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਬਖਸ਼ ਸਿੰਘ ਜੀ, ਅੱਜ ਤੁਸੀਂ ਵੀ ਦੇਖਿਆ ਹੋਣਾ ਕਿ ਸੁਪਰਵਾਈਜ਼ਰ ਕਵਲਜੀਤ ਸਿੰਘ ਨੇ ਮੀਡੀਆ ਦੇ ਅੱਗੇ ਆ ਕੇ ਖੁਲਾਸੇ ਕੀਤੇ ਨੇ, ਕਿੰਨੀ ਕੁ ਸੱਚਾਈ ਹੈ ਜੋ ਉਹ ਕਹਿ ਰਹੇ ਨੇ? ਕਹਿੰਦੇ ਕਿ ਮੈਂ ਦੋਸ਼ੀ ਨਹੀਂ ਹਾਂ, ਦੋਸ਼ੀ ਮੇਰੇ ਸੀਨੀਅਰ ਅਧਿਕਾਰੀ ਨੇ। ਕੀ ਸਮਝਦੇ ਹੋ ਗੁਰਬਖਸ਼ ਸਿੰਘ ਜੀ? ਦੇਖੋ, ਮੈਂ ਹਜੇ ਤੱਕ ਜਿੰਨਾ ਕੁ ਸਰਦਾਰ ਕਮਲਜੀਤ ਸਿੰਘ ਹੁਣ ਦੀਆਂ ਸਟੇਟਮੈਂਟਾਂ ਦੇਖੀਆਂ ਜੀ, ਤੇ ਜਿਹੜੀ ਜਾਂਚ ਰਿਪੋਰਟ ਵੀ ਹੈਗੀ ਆ ਸ੍ਰੀ ਅਕਾਲ ਤਖ਼ਤ ਸਾਹਿਬ ਵਾਲੀ ਜੀ ਜੀ, ਉਹਦੇ ਵਿੱਚ ਵੀ ਉਹਨਾਂ ਦਾ ਇਹੋ ਐਲੀਗੇਸ਼ਨ ਇਹਦੇ ਉੱਤੇ ਕਿ ਇਹ ਬਾਰ ਬਾਰ ਆਪਣੇ ਬਿਆਨ ਬਦਲਦਾ ਜੀ, ਬਾਰ ਬਾਰ ਇਹ ਬਿਆਨ ਬਦਲਦਾ। ਤੇ ਇੱਕ ਗੱਲ ਤਾਂ ਅੱਜ ਇਹਨੇ ਸਪਸ਼ਟ ਕਰ ਦਿੱਤੀ ਨਾ ਵੀ ਇਹਦੇ ਵਿੱਚ ਜਿਹੜੀ ਮਿਲੀ ਭੁਗਤ ਹੈ ਅਧਿਕਾਰੀਆਂ ਦੀ ਆ, ਬੇਸ਼ੱਕ ਉਹ ਪਿਕ ਐਂਡ ਚੂਜ਼ ਦੀ ਨੀਤੀ ਬਣਾ ਰਿਹਾ, ਉਹਦੇ ਵਿੱਚ ਉਹ ਕੁਝ ਅਧਿਕਾਰੀਆਂ ਨੂੰ ਇਸ ਗੱਲ ਦੇ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ ਜੀ ਜੀ, ਪਰ ਉਹਦੇ ਵਿੱਚ ਜਿੰਨਾ ਵੱਡਾ ਕਸੂਰ ਹੈਗਾ ਉਹ ਸਾਰਾ ਕਮਲਜੀਤ ਸਿੰਘ ਦਾ ਜੀ। ਤੇ ਕਦੇ ਉਹ ਕਹਿ ਦਿੰਦਾ ਕਿ ਬਾਜ ਸਿੰਘ ਪੈਸੇ ਲੈ ਗਿਆ, ਮੈਨੂੰ ਨੀ ਪਤਾ, ਤੇ ਪਰ ਇਹ ਆ ਵੀ ਉਸ ਗੱਲ ਨੂੰ ਉਹ ਜਿਹੜਾ ਹੈਗਾ ਆਪਣੇ ਆਪ ਨੂੰ ਜਿਹੜਾ ਹੈਗਾ ਉਹ ਸਾਫ਼ ਸੁਥਰਾ ਸਾਬਤ ਕਰਨ ਲਈ ਅੱਜ ਫਿਰ ਬਾਅਦ ਦੁਆਰਾ ਮੀਡੀਆ ਦੇ ਸਾਹਮਣੇ ਆ ਕੇ ਝੂਠ ਬੋਲਿਆ ਜੀ। ਦੇਖੋ, ਜਿਹੜੀ ਗੱਲ ਉਹ 80 ਸਰੂਪਾਂ ਦੀ ਕਰਦਾ ਹੈਗਾ ਆ ਜੀ ਜੀ ਜੀ, ਉਹ ਪਿਛਲੇ ਦਿਨਾਂ ਵਿੱਚ ਇੱਕ ਆਫਿਸ ਨੋਟ ਜਿਹੜਾ ਹੈਗਾ ਸਰਦਾਰ ਰੂਪ ਸਿੰਘ ਹੋਣਾ ਨੂੰ ਇਹਨੇ ਲਿਖਿਆ, ਜਿਹੜਾ ਜਿਹੜਾ ਹੈਗਾ 2020 ਨੂੰ ਇਹ ਲਿਖਦਾ ਆ ਜੀ ਵੀ 80 ਜਿਹੜੇ ਸਰੂਪ ਨੇ ਇਹਨਾਂ ਨੂੰ ਰਾਈਟ ਆਫ ਕਰਨ ਲਈ ਪ੍ਰਵਾਨਗੀ ਦਿੱਤੀ ਜਾਵੇ ਜੀ ਜੀ। ਦੇਖੋ, ਇਹ ਗੱਲ ਤਾਂ ਜੇ ਤੁਸੀਂ ਨਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਡਜੈਕਟਿਵ ਦਾ ਮਤਾ ਦੇਖੋ, ਜਿਸ ਦਿਨ ਇਹ ਘਟਨਾ ਵਾਪਰੀ ਹੈਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਅਗਨ ਭੇਟ ਹੋਏ ਆ ਜੀ 19/5/2016 ਨੂੰ ਜੀ, ਸੇਮ ਡੇ ਹੀ ਪ੍ਰਧਾਨ ਜੀ ਨੇ ਇਸ ਗੱਲ ਲਈ ਪ੍ਰਵਾਨਗੀ ਦੇ ਦਿੱਤੀ ਸੀਗੀ ਰਾਈਟ ਆਫ ਕਰਨ ਦੀ, ਚਾਹੇ ਉਹਦੇ ਵਿੱਚ ਜਿਹੜੇ ਪਲੰਗ ਜਿਹੜੇ ਸੀਗੇ ਨੁਕਸਾਨੇ ਗਏ ਸੀ, ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਨੁਕਸਾਨੇ ਗਏ ਸੀਗੇ ਜਾਂ ਹੋਰ ਵੀ ਜਿਹੜਾ ਨੁਕਸਾਨ ਹੋਇਆ ਸੀ ਜੀ, ਉਹਦਾ ਸਾਰਾ ਹੀ ਇਹ ਇਸ ਬੰਦੇ ਨੇ ਉਹਨੂੰ ਰਾਈਟ ਆਫ ਕਰਨਾ ਸੀ, ਉਹਦਾ ਜੋ ਵੀ ਲਿਖਤ ਪੜ੍ਹ ਸੀ ਇਹ ਨਹੀਂ ਕਰਨੀ ਸੀ, ਕਿਉਂਕਿ ਇਹ ਬੰਦਾ ਉਸ ਸੀਟ ਹਾਂਜੀ ਜੀ ਇਹ ਬੰਦਾ ਉਸ ਸੀਟ ਦੇ ਉੱਤੇ ਪਿਛਲੇ 15-16 ਸਾਲਾਂ ਤੋਂ ਕੰਮ ਕਰ ਰਿਹਾ, ਅੱਜ ਇਹ ਵਾਰ ਵਾਰ ਐਲੀਗੇਸ਼ਨ ਲਾਉਂਦਾ ਜੀ ਮੈਨੂੰ ਸਕੱਤਰਾਂ ਨੇ ਜਿਹੜੇ ਹੈਗੇ ਆ ਜੀ ਜਿਹੜੇ ਹੈਗੇ ਆ ਮੈਨੂੰ ਆਪਣੀਆਂ ਪਰਚੀਆਂ ਭੇਜੀਆਂ। ਦੇਖੋ, ਇਹ ਗੱਲ ਇਹਨੇ ਮੈਂ ਜਾਂਚ ਰਿਪੋਰਟ ਦੀ ਪੜ੍ਹੀ ਹੈਗੀ ਆ, ਉਹਦੇ ਵਿੱਚ ਵੀ ਇਹਨੇ ਇਹ ਪਹਿਲਾਂ ਐਲੀਗੇਸ਼ਨ ਕੀਤਾ ਇਹਨੇ ਵੀ ਸਰਦਾਰ ਰਮਿੰਦਰ ਸਿੰਘ ਆਹਲੀ ਜਿਹੜੇ ਹੈਗੇ ਆ ਉਹ ਮੇਰੇ ਕੋਲ ਖੋਹ ਕੇ ਲੈ ਗਏ ਜੀ ਰਸੀਦਾਂ,
ਦੇਖੋ ਜਦੋਂ ਸਰਦਾਰ ਮਹਿੰਦਰ ਸਿੰਘ ਅਲੀ ਸਾਹਮਣੇ ਆਉਂਦੇ ਆ ਤਾਂ ਇਹ ਕਹਿੰਦਾ ਸਰਦਾਰ ਮਨਜੀਤ ਸਿੰਘ ਮੇਰੇ ਕੋਲ ਹੈਗਾ ਜੀ, ਤੇ ਜਦੋਂ ਸਰਦਾਰ ਮਨਜੀਤ ਸਿੰਘ ਸਾਹਮਣੇ ਬੈਠਦੇ ਆ ਕਹਿੰਦਾ ਸਰਦਾਰ ਮਹਿੰਦਰ ਸਿੰਘ ਅਲੀ ਜਿਹੜੇ ਉਹ ਮੇਰੇ ਤੋਂ ਲੈ ਗਏ ਖੋ ਕੇ ਜੀ, ਤੇ ਕਹਿਣ ਮਤਲਬ ਉਹ ਬੰਦਾ ਜਿਹੜਾ ਹੈਗਾ ਝੂਠ ਬੋਲਣ ਦਾ ਆਦੀ ਆ। ਦੇਖੋ ਉਸ ਬੰਦੇ ਨੇ ਅੱਜ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀ ਸੰਸਥਾ ਨੂੰ ਜਿਹੜਾ ਹੈਗਾ ਉਹਦੀ ਨਲੈਕੀ ਕਰਕੇ ਅੱਜ ਅਸੀਂ ਕਟਹਿਰੇ ਚ ਖੜ ਗਏ ਆ, ਔਰ ਉਹ ਬੰਦਾ ਹਜੇ ਵੀ ਇਸ ਗੱਲ ਤੇ ਸ਼ਰਮ ਨੀ ਕਰਦਾ ਕਿ ਮੇਰੀਆਂ ਕੀਤੀਆਂ ਇਹ ਕਰਤੂਤਾਂ ਕਰਕੇ ਅੱਜ ਸਾਡੀ ਸੰਸਥਾ ਦੀ ਐਡੀ ਵੱਡੀ ਪੱਧਰ ਤੇ ਬਦਨਾਮੀ ਹੋ ਰਹੀ ਆ। ਕੱਲ ਵੀ ਸਰਦਾਰ ਮੋਹਕਮ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ ਪੋਮਾ, ਉਹ ਸਾਰੇ ਸੱਜਣ ਇਹਨਾਂ ਕੋਲ ਗਏ, ਕੱਲ ਵੀ ਉਹ ਮੀਡੀਆ ਦੇ ਸਾਹਮਣੇ ਆਇਆ ਜੀ ਜੀ, ਤੇ ਪਹਿਲਾਂ ਜਿਹੜੀ ਉਹ ਗੱਲ ਬਾਰ ਬਾਰ ਕਹਿੰਦਾ ਆ ਤੇ ਦੇਖੋ ਜੀ ਜਿਹੜੇ ਸਰੂਪ ਹੈਗੇ ਆ ਮੈਨੂੰ ਰਸੀਦਾਂ ਤੇ ਮੇਰੇ ਕੋਲ ਇਹ ਦਵਾਈ ਗਏ, ਮੇਰੇ ਧਿਆਨ ਚ ਆ ਬਈ ਜਿਹੜੇ ਸਾਡੇ ਸਰਦਾਰ ਮੋਹਕਮ ਸਿੰਘ ਜੀ ਆ ਉਹਨਾਂ ਦੇ ਭਰਾ ਕਰਨਜੀਤ ਸਿੰਘ ਜੀ ਵੀ 13-14 ਦੇ ਵਿੱਚ ਇਸ ਡਿਪਾਰਟਮੈਂਟ ਦੇ ਇੰਚਾਰਜ ਰਹੇ ਆ ਜੀ। ਸਰਦਾਰ ਮੋਹਕਮ ਸਿੰਘ ਨੂੰ ਨੀ ਪੁੱਛ ਸਕਦੇ ਵੀ ਆਪਣੇ ਭਰਾ ਨੂੰ ਵੀ ਸਰਦਾਰ ਕਰਨਜੀਤ ਸਿੰਘ ਜੀ ਵੀ ਜਦੋਂ ਤੁਸੀਂ ਇੰਚਾਰਜ ਰਹੇ ਤੁਹਾਨੂੰ ਵੀ ਕਦੀ ਇਦਾਂ ਸਲਿੱਪਾਂ ਆਈਆਂ ਬਈ ਯਾਰ ਸਰੂਪ ਇਹਨੂੰ ਦੇ ਦਿਓ ਜਾਂ ਇਹਨੂੰ ਦੇ ਦਿਓ ਜਾਂ ਇਹਨੂੰ ਦੇ ਦਿਓ ਜੀ, ਇਹਦੇ ਬੰਦੇ ਨੂੰ ਗੱਲੀਆਂ ਆਈਆਂ ਹਜੇ ਤੱਕ ਸਲਿੱਪਾਂ ਜੀ ਜੀ ਜੀ। ਦੇਖੋ ਇਹ ਬੰਦਾ ਜਿਹੜਾ ਹੈਗਾ ਜਾਣ ਕੇ ਮਸਲੇ ਨੂੰ ਉਲਝਾ ਰਿਹਾ ਆ, ਔਰ ਜਿਹੜਾ ਆਪਣੀ ਜਿਹੜੀ ਗਲਤੀ ਉੱਤੇ ਆਪਣੀ ਕੀਤੀ ਵੱਡੀ ਕਤਾਈ ਦੇ ਉੱਤੇ ਪਰਦਾ ਪਾਉਣ ਲਈ ਜਿਹੜਾ ਹੈਗਾ ਬਾਰ ਬਾਰ ਗੁਮਰਾਹ ਕਰਿਆ। ਠੀਕ ਹੈ ਖਾਲਸਾ ਜੀ, ਲੇਕਿਨ ਦੇਖੋ ਇੱਕ ਸਿੱਖ ਕੌਮ ਇੱਕ ਗੱਲ ਤਾਂ ਦੇਖੋ ਸ਼ੱਕ ਜ਼ਰੂਰ ਕਰ ਰਹੀ ਆ, ਕਿਉਂਕਿ ਤੁਸੀਂ ਇੱਕ ਵੱਡੇ ਅਹੁਦੇ 'ਤੇ ਨੁਮਾਇੰਦੇ ਹੋ ਐੱਸ ਜੀ ਪੀ ਸੀ ਦੇ, ਸਿੱਖ ਕੌਮ ਇਹ ਕਰ ਰਹੀ ਹੈ ਕਿ ਜੇਕਰ ਚਲੋ ਠੀਕ ਹੈ ਹੋਇਆ ਜਿੱਦਾਂ ਕਿ ਪਹਿਲਾਂ ਕਮੇਟੀ ਨੇ ਕਿਹਾ ਸੀ ਕਿ ਅਸੀਂ ਕਾਨੂੰਨੀ ਕਾਰਵਾਈ ਕੁਛ ਅਧਿਕਾਰੀਆਂ 'ਤੇ ਕਰਾਵਾਂਗੇ, ਅਤੇ ਫਿਰ ਇਹ ਕਿਉਂ ਨਹੀਂ ਕਰਵਾਈ ਜਾਂਦੀ ਖਾਲਸਾ ਜੀ, ਅਤੇ ਸ਼ੰਕੇ ਦੂਰ ਹੋ ਜਾਣੇ ਆ? ਨਹੀਂ ਨਹੀਂ ਸ਼ੰਕੇ ਤਾਂ ਦੇਖੋ ਜਦੋਂ ਕੋਈ ਜਿਹੜੇ ਸੂਝਵਾਨ ਸੱਜਣ ਨੇ ਸਵੇਰ ਦੇ ਜਿਹੜੇ ਸੱਜਣ ਨੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਨੇ ਇਸ ਗੱਲ ਲਈ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਹੈਗਾ ਸਾਨੂੰ ਸਮਝ ਲਓ ਵੀ ਇੱਕ ਸੁਜੈਸਟ ਕੀਤਾ ਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਆਪ 'ਚ ਇੱਕ ਸੁਤੰਤਰ ਸੰਸਥਾ ਆ ਜੀ, ਔਰ ਇਹਦੇ ਵਿੱਚ ਇਹਦਾ ਆਪਣਾ ਐਕਟ ਆ, ਔਰ ਤੁਸੀਂ ਇਸ ਗੱਲ ਦੇ ਸਮਰੱਥ ਆ ਵੀ ਤੁਸੀਂ ਜਿਹੜਾ ਕੋਈ ਤੁਹਾਡਾ ਅਧਿਕਾਰੀ ਹੈਗਾ ਉਹ ਜਦੋਂ ਕੋਈ ਕੁਤਾਹੀ ਵਰਤਦਾ ਉਹਦੇ ਖਿਲਾਫ ਤੁਸੀਂ ਆਪ ਹੀ ਐਕਸ਼ਨ ਲੈਣ ਦੇ ਸਮਰੱਥ ਜੀ। ਖਾਲਸਾ ਜੀ ਠੀਕ ਹੈ, ਉਹ ਛੋਟੀ ਮੋਟੀ ਦੇਖੋ ਖਾਲਸਾ ਜੀ ਛੋਟੀ ਮੋਟੀ ਗਲਤੀ ਤੇ ਹੋ ਸਕਦਾ ਜੀ, ਕਿ ਛੋਟੀ ਮੋਟੀ ਗਲਤੀ ਕਿਸੇ ਅਧਿਕਾਰੀ ਨੇ ਜਾਂ ਮੁਲਾਜ਼ਮ ਨੇ ਕੀਤੀ ਹੈ, ਚਲੋ ਉਹਨੂੰ ਅਸੀਂ ਆਪਾਂ ਧਾਰਮਿਕ ਸਜ਼ਾ ਦੇ ਸਕਦੇ ਹਾਂ, ਲੇਕਿਨ ਸਾਡੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ ਤਰ੍ਹਾਂ ਦੇ ਨਾਲ ਵੇਚ ਦਿੱਤਾ ਗਿਆ ਤੇ ਇਹ ਤਾਂ ਛੋਟੀ ਗਲਤੀ ਆਪਾਂ ਨਹੀਂ ਕਹਿ ਸਕਦੇ ਜੀ, ਤੇ ਗਲਤੀ ਦੇਖੋ ਬਹੁਤ ਵੱਡੀ ਆ ਜੀ, ਮਤਲਬ ਜਿਹੜੀ ਗਲਤੀ ਆ ਉਹ ਗਲਤੀ ਬਹੁਤ ਵੱਡੀ ਹੈਗੀ ਆ, ਪਰ ਉਹਦੇ ਵਿੱਚ ਜੋ ਸਾਡੇ ਐਕਟ ਦੇ ਮੁਤਾਬਕ ਹੈਗਾ ਆ, ਐਕਟ ਦੇ ਮੁਤਾਬਕ ਜੋ ਕਾਰਵਾਈ ਬਣਦੀ ਹੈਗੀ। ਬਾਕੀ ਦੇਖੋ ਜਿਹੜੀ ਇਹ ਰਿਪੋਰਟ ਜਨਤਕ ਹੋਈ ਹੈਗੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖ਼ਤ ਸਾਹਿਬ ਦੀ, ਜੇ ਕਿਸੇ ਨੂੰ ਲੱਗਦਾ ਕਿ ਇਸ ਗੱਲ 'ਚ ਕੋਈ ਕਮੀ ਪੇਸ਼ੀ ਆ ਤੇ ਕੋਈ ਵੀ ਬੰਦਾ ਜਿਹੜਾ ਹੈਗਾ ਇਸ ਰਿਪੋਰਟ ਦੇ ਆਧਾਰ ਤੇ ਖੁਦ ਜਾ ਕੇ ਵੀ ਜਿਹੜੀ ਕੰਪਲੇਂਟ ਹੈਗੀ ਆ ਕਿਸੇ ਦੇ ਖਿਲਾਫ਼ ਵੀ ਦੇ ਸਕਦਾ ਆ ਜੀ। ਪਰ ਇਹ ਆ ਵੀ ਸਾਨੂੰ ਜਿਹੜੀ ਜਿਹੜੀਆਂ ਸਾਡੇ ਸੂਝਵਾਨ ਸੱਜਣ ਨੇ ਉਹਨਾਂ ਨੇ ਇਹ ਕਿਹਾ ਵੀ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 100 ਸਾਲ ਦੇ ਇਤਿਹਾਸ ਨੇ ਹੋਇਆ ਕਿ ਅਸੀਂ ਆਪਣੇ ਅਸੀਂ ਇਸ ਚੀਜ਼ ਦੇ ਸਮਰੱਥ ਹਾਂ, ਅਸੀਂ ਕਿਉਂ ਪੁਲਿਸ ਨੂੰ ਇਸ ਗੱਲ ਲਈ, ਸਰਦਾਰ ਮਨਜੀਤ ਸਿੰਘ ਹੋਣੀ ਵਰਗੇ ਜਿਹੜੇ ਹੈਗੇ ਸਰਦਾਰ ਜਿਹੜੇ ਪ੍ਰੋਫੈਸਰ ਸਾਹਿਬ ਨੇ ਉਹਨਾਂ ਨੇ ਵੀ ਇਸ ਗੱਲ ਲਈ ਮਤਲਬ ਪਰਸੋਂ ਡਿਬੇਟ ਦੇ ਵਿੱਚ ਇਸ ਗੱਲ ਨੂੰ ਐਗਰੀ ਕੀਤੇ ਕਿ ਬਿਲਕੁਲ ਜਿਹੜੀ ਹੈਗੀ ਇਹ ਗੱਲ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਗੁਰਦੁਆਰਾ ਪੁਲਿਸ ਤੋਂ ਆਪਾਂ ਕੀ ਆਸ ਰੱਖ ਸਕਦੇ ਹਾਂ? ਦੇਖੋ ਬਰਗਾੜੀ ਵਾਲਾ ਕੇਸ ਜਿਹੜਾ 3 ਸਾਲ ਤੋਂ ਉੱਪਰ ਹੋ ਗਿਆ ਪੁਲਿਸ ਕੋਲ ਸਿੱਟ ਬਣੀ ਆ, ਉਹਨਾਂ ਨੇ ਉਹ ਹਜੇ ਤੱਕ ਕੀ ਕੱਢ ਲਿਆ? ਇਹ ਆ ਵੀ ਉਹਦੇ ਲਈ ਵਾਧੂ ਲੋਕਾਂ ਨੂੰ ਖੱਜਲ ਖੁਆਰੀ ਜ਼ਰੂਰ ਕਰ ਸਕਦੇ, ਕਿਉਂਕਿ ਬੰਦਾ ਜਦੋਂ ਝੂਠ ਬੋਲਦਾ ਕੱਲ ਨੂੰ ਕਿਸੇ ਹੋਰ ਦਾ ਨਾਂ ਲੈ ਦੂਗਾ, ਪੁਲਿਸ ਉਹਨੂੰ ਹਰਾਸ ਕਰਨ ਲੱਗੂਗੀ ਕਿ ਹੋਰ ਦਾ ਨਾਂ ਲੈ ਦੂਗਾ, ਠੀਕ ਆ ਕਿ ਨਹੀਂ? ਇਹ ਬੰਦਾ ਜਿਹੜਾ ਹੈਗਾ ਆ ਵਾਰ ਵਾਰ ਦੇਖੋ ਸਾਰਿਆਂ ਨੂੰ ਗੁਮਰਾਹ ਕਰ ਰਿਹਾ, ਔਰ ਮੈਂ ਸਮਝਦਾ ਕਿ ਜਦੋਂ ਇਹ ਜਿਹੜੀ ਜਦੋਂ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਇਹਨੂੰ ਦੋਸ਼ੀ ਕਰਾਰ ਦੇ ਦਿੱਤਾ ਆ ਤੇ ਫਿਰ ਇਸ ਬੰਦੇ ਨੂੰ ਖੁਦ ਹੀ ਸਿੱਖ ਹੋਣ ਦੇ ਨਾਤੇ ਇਸ ਗੱਲ ਨੂੰ ਮੰਨ ਲੈਣਾ ਚਾਹੀਦਾ ਵੀ ਦੇਖੋ ਮੇਰੇ ਕੋਲ ਪੈਸਿਆਂ ਦੀ ਲਾਲਚ ਕਦਾਈ ਹੋਈ ਆ, ਇਸ ਕਰਕੇ ਜਿਹੜਾ ਖਾਲਸਾ ਪੰਥ ਆ ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਹੈ ਉਹ ਕਰਨ ਮਤਲਬ ਮੈਂ ਉਸ ਗੱਲ ਤੇ ਖਿਮਾ ਜੱਚ ਨਾ ਕਰਦਾ ਤੇ ਵੱਡੀ ਜਿਹੜੀ ਗੱਲ ਹੈਗੀ ਆ ਉਹ ਜੋ ਪੰਥਕ ਰਵਾਇਤਾਂ ਦੇ ਮੁਤਾਬਕ ਇਹਨੂੰ ਜਿਹੜੀ ਸਜ਼ਾ ਲੱਗੇਗੀ ਉਹ ਸਜ਼ਾ ਲੱਗ ਜਾਏਗੀ ਜਾਂ ਉਸ ਤੋਂ ਅੱਗੇ ਚੱਲ ਕੇ ਜਿਹੜੀ ਵੀ ਗੱਲ ਜਿਹੜੀ ਪੰਥਕ ਤੌਰ ਦੇ ਉੱਤੇ ਹੋਊਗੀ ਉਹ ਹੋ ਜਾਏਗੀ। ਅੱਛਾ ਠੀਕ ਹੈ ਖਾਲਸਾ ਜੀ, ਸਵਾਲ ਆਖਰੀ ਕਰੂੰਗਾ ਮੈਂ ਤੁਹਾਨੂੰ, ਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ ਹੁਣ ਵੀ ਐਡੀ ਵੱਡੀ ਗਲਤੀ ਦੀ ਸਜ਼ਾ ਵੀ ਧਾਰਮਿਕ ਦੇ ਦਿੱਤੀ ਗਈ ਆ ਤੇ ਅੱਗੇ ਤੋਂ ਇਹ ਨਹੀਂ ਹੋਊਗਾ ਕਿ ਅਧਿਕਾਰੀਆਂ ਜਾਂ ਹੋਰ ਕਿਸੇ ਵੀ ਮੁਲਾਜ਼ਮ ਨੂੰ ਹੌਸਲਾ ਹੋ ਸਕਦਾ ਕਿ ਚਲੋ ਜੀ ਉਹਨਾਂ ਨੇ ਵੀ ਕੀਤਾ ਸੀ ਅਸੀਂ ਵੀ ਕਰ ਲੈਂਦੇ ਹਾਂ, ਕੋਈ ਪੁਲਿਸ ਦੇ ਕੋਲ ਤਾਂ ਫੜਾਉਣਾ ਨਹੀਂ ਇਹਨਾਂ ਨੇ, ਕਿਉਂਕਿ ਦੇਖੋ ਇਹਨਾਂ ਦੇ ਸਾਰੇ ਫੰਡ ਵਗੈਰਾ ਰੁਕ ਗਏ ਨੇ ਜੀ, ਤੇ ਇਹ ਤਾਂ ਦੇਖੋ ਜੋ ਵੀ ਇਹਨੇ ਆ ਰਸਤਾ ਅਖਤਿਆਰ ਕੀਤਾ ਸਿਰਫ ਆਪਣੇ ਫੰਡ ਲੈਣ ਲਈ ਅਖਤਿਆਰ ਕੀਤਾ, ਇਹਨੂੰ ਪਤਾ ਸੀ ਮੇਰੇ ਫੰਡ ਰੁਕ ਗਏ ਆ
मेरे ध्यान से भी आया भी यह बंदा इस गल लई इहने संपर्क करने की भी कोशिश की, मैं पैसे जमा करा दिना जिहड़ी गल हैगी इहनूं इत्थे ही समेट दिता जावे जी, है जी। पर फिर इहनूं रस्ते च कोई सलाहकार मिल गया, उहने कहा वी तूं कल इस चक्कर च पैना, तूं कल अपने सिर गल लैना, मैं तैनूं किसी होम रेड्स दे नाल तेरा टाई अप करा दिना ते तूं उहनां दे राहीं जिहड़ा हैगा उल्टा श्रोमणी गुरुद्वारा प्रबंधक कमेटी नूं जिहड़ा दोषी ठहरा जी। ते उहने इह कुछ कीता, उस तों बाद जिहड़ा मसला आया जे इहदे वड्डे विवाद दा रूप धारण कर गया। ठीक है जी। खालसा जी, मंगलवार नूं जो भी घटना हुई है, जो भी टास्क फोर्स से तुहाडी ते आरोप लगे कि नहिंग संघां दीआं पग्गां लाईआं गईआं ने, ते अज एस जी पी सी ने एक सीसीटीवी फुटेज जारी की है, मैं पहला भी गल करके हटिया, उस बारे तुसी तुहाडा की आखना कि एस जी पी सी कह रही है कि जिहड़ी पहली शुरुआत आ वह नहिंग संघां वल्लों की गई सी। बिल्कुल जी, बिल्कुल बिल्कुल। जिहड़े निहंग सिंह जिहड़े जदों उन्हां ने वो जिहड़ा रस्ता जांदा हैगा लंगर हाल वाले मोस्ट, तुसीं देखो बार बार कहिंदे जी इहनां ने रस्ते बंद कर दित्ते, जिहड़ा रस्ता असीं बंद जे कीता ना जिहड़ा साडे दफ्तर नूं जांदा हैगा उधरले पासे नूं जी, ते उह रस्ते नूं असीं बंद कीता, बाकी संगत आ जिहड़ी हैगी उहने लंगर हाल दे पासे उह जाणा हुंदा आ जिहड़ा इधरों पासा रस्ता हैगा आ जी, उत्थों तुसीं फुटेज देख सकदे संगत दी जिहड़ी आंद जांद लई पूरा खुल्ला आ, ते देखो उह निहंग सिंघां ने उस रस्ते नूं रोकण दी कोशिश कीती, साडे अधिकारियां ने उहनां नूं इस गल लई पहलां मना भी लिया, ਉਹ ਮੰਨ ਗਏ ਚਲ ਗਏ, ਫਿਰ ਪਤਾ ਨੀ ਉਹਨਾਂ ਦੇ ਉਹਨਾਂ ਨੂੰ ਕਿਸ ਬੰਦੇ ਨੇ ਮੈਨੇਜ ਕੀਤਾ, ਦੁਬਾਰਾ ਫਿਰ ਉੱਥੇ ਆ ਗਏ, ਉੱਥੇ ਬੈਨਰ ਲਾਉਣ ਲੱਗ ਪਏ, ਜਦੋਂ ਸਾਡੇ ਅਧਿਕਾਰੀਆਂ ਨੇ ਉਹਨਾਂ ਤੋਂ ਬੈਨਰ ਜਿਹੜਾ ਹੈਗਾ ਉਹ ਖੋਣ ਦੀ ਕੋਸ਼ਿਸ਼ ਕੀਤਾ, ਰੋਕਣ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੇ ਸ੍ਰੀ ਸਾਹਿਬਾਂ ਜਿਹੜੀਆਂ ਹੈਗੀਆਂ ਉਹ ਕੱਟ ਲਈਆਂ, ਤੁਸੀਂ ਫੁਟੇਜ 'ਚ ਦੇਖ ਸਕਦੇ ਆ ਜੀ। ਦੂਜੀ ਗੱਲ ਆ, ਤੁਸੀਂ ਸਾਡੇ ਕਿਸੇ ਅਧਿਕਾਰੀ ਦੇ ਹੱਥ 'ਚ ਕਿਰਪਾਨ ਦਿਖਾਲਦੇ ਹੋ, ਸਾਡੇ ਕਿਸੇ ਅਧਿਕਾਰੀ ਦੇ ਚਾਹੇ ਫੁਟੇਜ ਸਾਡੇ ਵਾਲੀ ਆ ਚਾਹੇ ਉਹਨਾਂ ਵਾਲੀ ਆ, ਸਾਡੇ ਕਿਸੇ ਅਧਿਕਾਰੀ ਦੇ ਹੱਥ ਵਿੱਚ ਕਿਤੇ ਡਾਂਗ ਦਿਖਾ ਦਿਓ, ਜੇ ਹਥਿਆਰ ਖੋਏ ਤਾਂ ਉਹਨਾਂ ਦੇ ਖੋਏ ਆ ਜੀ, ਤੇ ਨੈਚੁਰਲੀ ਆ ਜਦੋਂ ਹੱਥੋਂ ਬਾਈ ਹੁੰਦੇ ਆ, ਆਪਾਂ ਕਿਸੇ ਬੰਦੇ ਤੋਂ ਸ੍ਰੀ ਸਾਹਿਬ ਖੋਹਦੇ ਆ ਜਾਂ ਕੋਈ ਹਥਿਆਰ ਖੋਹਦੇ ਆ, ਤੇ ਉਸ ਜਿਹੜੀ ਹੈਗੀ ਆ ਖਿੱਚਾ ਤੂਈ ਦੇ ਵਿੱਚ ਉਹਨਾਂ ਦੀ ਦਸਤਾਰ ਲੱਗ ਗਈ, ਮੈਂ ਸਮਝਦਾ ਬੜੀ ਮੰਦਭਾਗੀ ਇਸ ਗੱਲ ਲਈ, ਸਾਡੇ ਅਧਿਕਾਰੀਆਂ ਨੇ ਵਾਰ ਵਾਰ ਅਫਸੋਸ ਵੀ ਜ਼ਾਹਰ ਕੀਤਾ, ਪਰ ਇਹ ਹਾਲਾਤ ਉਹਨਾਂ ਬੰਦਿਆਂ ਨੇ ਖੁਦ ਪੈਦਾ ਕੀਤੇ, ਚਾਹੇ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੇ ਜਿਹੜਾ ਹੈਗਾ ਦੋਸ਼ੀ ਠਹਿਰਾਉਣ ਦਾ ਯਤਨ ਕੀਤਾ ਜਾ ਰਿਹਾ, ਔਰ ਇਹ ਰਾਜਨੀਤੀ ਦਾ ਹਿੱਸਾ ਆ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ ਖਾਲਸਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਅਤੇ ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੁਰਬਖਸ਼ ਸਿੰਘ ਖਾਲਸਾ ਸਾਡੇ ਨਾਲ ਜੁੜੇ ਸੀ ਜੀ, ਅਤੇ ਤੁਸੀਂ ਸੁਣਿਆ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੇ ਆਪਣਾ ਪੱਖ ਵੀ ਰੱਖਿਆ, ਉਹਨਾਂ ਨੇ ਦੁਬਾਰਾ ਤੋਂ ਆਰੋਪ ਲਾਏ ਕਿ ਕਵਲਜੀਤ ਸਿੰਘ ਹੁਣ ਆਪਣੇ ਜਿਹੜੇ ਫੰਡ ਉਹਨਾਂ ਦੇ ਰੁਕ ਗਏ ਨੇ, ਜੋ ਕਿ ਜਿਹੜਾ ਸੇਵਾ ਮੁਕਤੀ ਤੋਂ ਬਾਅਦ ਉਹਨਾਂ ਨੂੰ ਮਿਲਣੇ ਸੀ, ਅਤੇ ਉਹਨਾਂ ਨੂੰ ਲੈਣ ਦੇ ਲਈ ਇਸ ਤਰੀਕੇ ਦੇ ਨਾਲ ਉਲਟੇ ਜਿਹੜਾ ਬਾਕੀ ਅਧਿਕਾਰੀਆਂ 'ਤੇ ਜਿਹੜੇ ਦੋਸ਼ ਨੇ ਉਹ ਕਵਲਜੀਤ ਸਿੰਘ ਵੱਲੋਂ ਮੜੇ ਜਾ ਰਹੇ ਨੇ। ਲੇਕਿਨ ਇੱਕ ਵਾਰ ਫਿਰ ਤੋਂ ਗੱਲਬਾਤ ਕਰ ਲੈਂਦੇ ਹਾਂ ਜੀ, ਕਿਉਂਕਿ ਸਾਡੇ ਕੋਲ ਕਮੈਂਟ ਵੀ ਆ ਰਹੇ ਨੇ, ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਜੀ, ਅਤੇ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਅਸਤੀਫਾ ਦੇ ਕੇ ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕੀਤਾ, ਅਤੇ ਜੇਕਰ ਕੋਈ ਪਾਰਟੀ ਜਾਂ ਕੋਈ ਪਾਰਟੀ ਦਾ ਆਗੂ ਇਸ ਤਰ੍ਹਾਂ ਕਿਸਾਨਾਂ ਦੇ ਨਾਲ ਖੜ ਕੇ, ਪੰਜਾਬ ਦੇ ਨਾਲ ਖੜ ਕੇ ਕਿਸੇ ਅਹੁਦੇ ਨੂੰ, ਵੱਡੇ ਅਹੁਦੇ ਨੂੰ, ਕੇਂਦਰੀ ਮੰਤਰੀ ਦੇ ਅਹੁਦੇ ਨੂੰ ਲੱਤ ਮਾਰ ਕੇ ਆਉਂਦਾ, ਛੱਡ ਕੇ ਆਉਂਦਾ, ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸ ਤਰ੍ਹਾਂ ਦੇ ਆਗੂ ਦੀ ਵੀ ਸ਼ਲਾਘਾ ਕੀਤੀ ਜਾਣੀ ਬਣਦੀ ਆ। ਹਾਂ, ਜੇਕਰ ਹਾਲੇ ਵੀ ਹਰਸਿਮਰਤ ਕੌਰ ਬਾਦਲ ਅਸਤੀਫਾ ਨਾ ਦਿੰਦੇ ਤਾਂ ਫਿਰ ਕਿਤੇ ਨਾ ਕਿਤੇ ਪੰਜਾਬੀਆਂ ਦੇ ਮਨ ਦੇ ਵਿੱਚ ਵੀ ਕੜਵਾਹਟ ਰਹਿਣੀ ਸੀ ਕਿ ਇੰਨਾ ਕੁਛ ਹੋ ਜਾਣ ਦੇ ਬਾਵਜੂਦ ਵੀ ਹਰਸਿਮਰਤ ਕੌਰ ਬਾਦਲ ਕੇਂਦਰੀ ਕੈਬਨਿਟ ਦਾ ਹਿੱਸਾ ਬਣੇ ਰਹੇ ਅਤੇ ਉਹਨਾਂ ਨੇ ਛੱਡ ਕੇ ਨਹੀਂ ਆਏ। ਸੋ ਅਕਾਲੀ ਦਲ ਬੇਸ਼ੱਕ ਦੀ ਅਸੀਂ ਵਾਰ ਵਾਰ ਕਹਿ ਰਹੇ ਹਾਂ ਜੀ ਕਿ ਲੇਟ ਆਇਆ, ਕਿਉਂਕਿ ਜੇਕਰ ਸਾਡੇ ਕੋਲ ਕੋਈ ਪਲੇਟਫਾਰਮ ਆ ਤਾਂ ਇਹ ਨਹੀਂ ਹੈ ਕਿ ਕਿਸੇ ਇੱਕ ਖਾਸ ਬੰਦੇ ਨੂੰ, ਇੱਕ ਖਾਸ ਆਗੂ ਨੂੰ ਜਾਂ ਇੱਕ ਖਾਸ ਪਾਰਟੀ ਨੂੰ ਹਮੇਸ਼ਾ ਭੰਡਣਾ ਹੀ ਬਿਹਤਰ ਹੁੰਦਾ, ਲੇਕਿਨ ਜਦੋਂ ਕੋਈ ਪਾਰਟੀ ਜਾਂ ਕੋਈ ਆਗੂ ਚੰਗਾ ਕੰਮ ਕਰਦਾ ਤਾਂ ਫਿਰ ਉਹਦੀ ਸ਼ਲਾਘਾ ਵੀ ਕਰਨੀ ਉਨੀ ਹੀ ਜ਼ਿੰਮੇਵਾਰੀ ਵਾਲਾ ਕੰਮ ਹੁੰਦਾ ਕਿ ਜਿੰਨੇ ਅਸੀਂ ਉਸ ਪਾਰਟੀ ਦੀ ਆਲੋਚਨਾ ਕਰਦੇ ਹਾਂ। ਸੋ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਲਾਘਾ ਕਰਨੀ ਬਣਦੀ ਹੈ ਜੀ, ਅਤੇ ਪਹਿਲੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹ ਸਾਬਤ ਕਰ ਹੀ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਖੜੀ ਹੈ, ਕਿਉਂਕਿ ਇਸ ਤੋਂ ਵੱਡੀ ਉਦਾਹਰਣ ਨਹੀਂ ਹੋ ਸਕਦੀ ਕਿ ਪਹਿਲਾਂ ਆਪਣੀ ਹੀ ਭਾਈਵਾਲੀ ਪਾਰਟੀ ਦੇ ਖਿਲਾਫ ਜਾ ਕੇ ਇਸ ਆਰਡੀਨੈਂਸ ਦਾ ਵਿਰੋਧ ਕੀਤਾ ਅਤੇ ਫਿਰ ਆਪਣੀ ਹੀ ਭਾਈਵਾਲੀ ਪਾਰਟੀ ਦੇ ਵਿੱਚੋਂ ਬੈਠੇ ਬਿਠਾਏ ਇਸ ਤਰ੍ਹਾਂ ਦੇ ਨਾਲ ਵਜ਼ੀਰੀ ਤਿਆਗ ਕੇ ਆ ਜਾਣਾ, ਅਤੇ ਕੋਈ ਸ਼ੱਕ ਨਹੀਂ ਕਿ ਇਸ ਦੇ ਵਿੱਚ ਇਸ ਤਰ੍ਹਾਂ ਇਹ ਦੋਨੇ ਮੂਵਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੀ ਸ਼ਾਖ ਹੈ ਜੀ ਉਹ ਪੰਜਾਬ ਦੇ ਵਿੱਚ ਥੋੜ੍ਹੀ ਸੁਧਰੇਗੀ। ਸੋ ਜੇਕਰ ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੀਆਂ ਪੰਜਾਬ ਦੀਆਂ ਜਿੰਨੀਆਂ ਵੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਪ ਹੈ, ਅਤੇ ਚਾਹੇ ਅਕਾਲੀ ਦਲ ਹੈ, ਅਤੇ ਚਾਹੇ ਹੋਰ ਬਾਕੀ ਪਾਰਟੀਆਂ ਨੇ, ਪੰਜਾਬ ਦੀ ਜੇਕਰ ਭੱਲੇ ਦੀ ਗੱਲ ਕਰਨ ਤਾਂ ਉਸ ਤੋਂ ਬਿਹਤਰ ਵਾਲੀ ਗੱਲ ਹੋਈ ਹੋਰ ਕੋਈ ਨਹੀਂ ਹੋ ਸਕਦੀ।
हमेशा अपनी पार्टी के लिए सोचना अपने आप के लिए सोचना ये ठीक नहीं होंदा। जेकर साडे आगू साडियां नुमाइंदा पार्टियां पंजाब पंजाब दे लोकां अते पंजाबीयत दे दी राखी दे लई यतन करनगियां लड़नगियां तां इहदे च कोई शक नहीं कि पूरा पंजाब भी फिर इन्हां पार्टियां दे नाल आके खड़ा हो जाएगा। लेकिन सवाल यही है जी कि हुण देर बड़ी हो गई आ क्योंकि केंद्र दे विच भाजपा दी सरकार आ ते भाजपा दे अपने ही इन्ने सांसद ने फुल मजोरिटी आ उहनूं किसी की सपोर्ट लैण दा भी कोई जरूरत नहीं है। खैर फिर भी भाजपा के वलों जिहड़ियां अपनी भाई वाली पार्टियां ने उहनां दे आगूआं नूं जिहड़े उहनां दे संसद मैंबरां नूं जिहड़े कैबिनेट दे विच दर्जा दित्ता गया ते इह वी इक चंगी गल है। लेकिन हुण जिहड़ी इक माड़ी गल इह आ कि हुण सोचना यह बड़ा मुश्किल हो जांदा कि हुण किस तरीके दे नाल जिहड़े ये खेती बिल पेश हो गए ने संसद दे विच हुण ये रोके किस तरीके दे नाल जा सकते ने क्योंकि भाजपा सरकार ते भाजपा इस सरकार दे जो प्रधानमंत्री ने नरेंद्र मोदी ते गृह मंत्री अमित शाह इन्हां दा रिकॉर्ड तां यही कहिंदा कि जिहड़ा ये फैसला करते ने फिर उस तों पिछे नहीं हटते। खैर असीं तां कहांगे कि इस वार घट्टो घट्ट ये साडे देश दे प्रधानमंत्री जरूर सोचण किसानां दे लई कि जेकर वो अपना फैसला वापस लैंदे ने तां इस तों बेहतर ही चंगी गल होर कोई नहीं होएगी। उम्मीद तां यही कीती जा सकदी सी कि अज प्रधानमंत्री मोदी दा जन्मदिन सी ते अज कुछ ना कुछ देश दे किसानां नूं राहत देण दा ऐलान करदे या इन्हां बिलां नूं इत्थे ही रुकवाउण दा आदेश दे दिंदे पर अफसोस है कि अजिहा नहीं होया ते अफसोस ये भी है कि हुण देश दे किसानां दे नाल नाल साडे पंजाब दे किसानां नूं भी इस संघर्ष दे विच होर भी अपना खून ते पसीना डोलना पऊगा। ते इसे संघर्ष दे तहत जिद्दां कि मैं प्रोग्राम दी शुरुआत दे विच दस्सिया सी कि 24 25 अते 26 सितंबर नूं किसान आगूआं ने रेलां रोकण दा जिहड़ा ऐलान है जी वह कर दिता है। 25 सितंबर नूं पंजाब बंद का ऐलान है। सो वेला तकरीबन साडा समाप्ती वल असी वध रहे हैं जी। सो जद जांदे एक दो होर तुहानूं अपडेट दे जांदे आ कि लोक इंसाफ पार्टी दे वल्लों जिहड़े दोनों बैंस भरा ने ते उहनां वल्लों एक ऑटो रिक्शा रैली कढ़ी जा रही आ। जो भी पोस्ट मैट्रिक स्कॉलरशिप दे विच घपला होया लगातार कैबिनेट मंत्री साधु सिंह धर्मसोत की बर्खास्तगी की मंग ये दोनों बैंस भरा कर रहे हैं अपने समर्थकों के नाल। ये ऑटो रिक्शा रैली कढ़ रहे सी अज जलंधर पहुँचे ने जिथे जलंधर इन्हां पहला वरजिया गया सी सवेरे पुलिस कमिश्नर दे वल्लों कि तुसी ये रैली इत्थे ना कढ़ो क्योंकि धारा 144 लगी हुई है। पर बैंस भरावां दा आखना सी कि कुछ भी हो जाए वह अपने हकों की आवाज़ ते अपने मंग दे लई ये रैली शहर दे विच कढ़णगे ते फिर उही होया जी पुलिस ने दोनों भरावां नूं गिरफ्तार किया ते धारा 144 की उलंघना का जिहड़ा वो मामला भी दर्ज किया गया जी। ते इस तों इलावा एक होर बड़े अफसोस की गल है कि वर्ल्ड बैंक ने एक सिक्ख्या सहूलतों की सूची दे विच जिहड़ी एक सूची जारी की है 174 देशों की यह सूची है जी। तो तुसीं देखो कि 174 देशों के विचों भारत का जिहड़ा नंबर है सिक्ख्या सहूलतों के मामले दे विच वो 116वां नंबर है ते जिहड़ा कि वाकई साडे देश नूं शर्मसार कर जांदा। 174 देश होण ते साडा भारत सिक्ख्या सहूलत दे मामले दे विच कित्थे खड़ा होवे 116वें स्थान ते खड़ा होवे बहुत अफसोस दी गल है जी। सो दर्शको वेला जिहड़ा हैगा जी वह हुण समाप्ति का हो गया ते करोना वायरस भी साडा पंजाब दे विच 1 लाख दे करीब पहुँच रहा 90,000 तां जिहड़े मरीज़ ने कुल अज तक हो गए ने। सो असी उम्मीद करते हैं कि बाकी दे संघर्ष जिद्दां चल रहे ने करोना महामारी दे नाल जिहड़ी साडी लड़ाई चलती है इस संघर्ष नूं भी असी पूरी जिंद जान दे नाल असी लड़ाई लड़नी है ते अपनियां ते अपने परिवारां दियां ते अपने सके संबंधियां दियां असी जाना बचाउणियां ने जिस तरीके नाल हुण तक बचाउंदे आ रहे हैं। सो कल इसे टाइम इसे चैनल ते एक बार फिर तो मुलाकात होवेगी जी प्रोग्राम ग्लोबल गलबात दे राही। सो कल तक दे लई तुसी जिथे रहो सुरक्षित रहो जी ते फिलहाल मैनू ते मेरी सारी टीम नूं आग्या दिओ जी कल फिर मिलदे हां जी। सत श्री अकाल धन्नवाद ते रब राखा। साडा हर एक प्रोग्राम वेखण ते साडे नाल जुड़न लई सबसक्राइब करो चैनल पंजाबी ते नोटिफिकेशन लई बैल आइकन वाले बटन ते क्लिक करो।